ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਲਡ ਨਿਊਜ਼। ਮੈਂ ਤੁਹਾਡਾ ਨਾਲ ਰਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਾਂਗੇ, ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਅੱਜ ਅੰਤਰਰਾਸ਼ਟਰੀ ਮਨੁੱਖੀ ਏਕਤਾ ਦਿਵਸ। ਸੰਯੁਕਤ ਰਾਸ਼ਟਰ ਨੇ ਵਿਭਿੰਨਤਾ ਵਿੱਚ ਏਕਤਾ ਦੇ ਮਹੱਤਵ ਨੂੰ ਸਮਝਾਉਣ ਲਈ ਹਰ ਸਾਲ ਇਹ ਦਿਹਾੜਾ ਮਨਾਉਣ ਦੀ ਕੀਤੀ ਸੀ ਘੋਸ਼ਣਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਮਰਜੈਂਸੀ ਬੈਨੀਫਿਟ ਰਿਸਪਾਂਸ ਬਾਰੇ ਦਿੱਤੀ ਜਾਣਕਾਰੀ। ਜਨਵਰੀ ਵਿੱਚ ਫਾਈਜ਼ਰ ਅਤੇ ਬਾਇਓਟੈਕ ਵੈਕਸੀਨੇਸ਼ਨ ਦੀਆਂ ਮਿਲਣਗੀਆਂ 5 ਲੱਖ ਖੁਰਾਕਾਂ। ਓਨਟਾਰੀਓ ਵਿੱਚ ਵਧਦੇ ਕੋਰੋਨਾ ਮਾਮਲਿਆਂ ਦੇ ਮੱਦੇਨਜ਼ਰ ਬਾਰ ਰੈਸਟੋਰੈਂਟਾਂ ਲਈ ਸਖਤ ਨਿਯਮ ਲਾਗੂ। ਪੁਲਿਸ ਨੇ ਇੱਕ ਬਾਰ ਦਾ ਲਾਇਸੈਂਸ ਕੀਤਾ ਰੱਦ। ਬਾਰ ਵਿੱਚ ਕੋਵਿਡ-19 ਪਾਬੰਦੀਆਂ ਦੀ ਸ਼ਰੇਆਮ ਉਲੰਘਣਾ ਦਾ ਮਾਮਲਾ। ਟੋਰਾਂਟੋ ਤੇ ਪੀਲ ਰੀਜਨ ਵਿੱਚ 4 ਜਨਵਰੀ ਤੱਕ ਤਾਲਾਬੰਦੀ ਰਹੇਗੀ ਜਾਰੀ। ਸਾਰੇ ਗੈਰ ਜ਼ਰੂਰੀ ਕੰਮਾਂ ਵਾਲੇ ਅਦਾਰੇ ਤੇ ਦੁਕਾਨਾਂ ਨੂੰ ਬੰਦ ਰੱਖਣ ਦਾ ਵੀ ਫੈਸਲਾ। ਤੇ ਕੈਨੇਡਾ ਵਿੱਚ ਰੈਪਿਡ ਸਕਰੀਨਿੰਗ ਕੰਸੋਰਟੀਅਮ ਪ੍ਰੋਗਰਾਮ ਦੀ ਜਲਦ ਹੋਵੇਗੀ ਸ਼ੁਰੂਆਤ। 12 ਵੱਖ-ਵੱਖ ਕੰਪਨੀਆਂ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਦੀ ਹੋਵੇਗੀ ਸਕਰੀਨਿੰਗ। ਕ੍ਰੀਏਟਿਵ ਡਿਸਕਸ਼ਨ ਲੈਬ ਤੇ ਪ੍ਰੋਫੈਸਰ ਜੈਨਿਸ ਸਟ੍ਰੇਨ ਦੀ ਅਗਵਾਈ ਹੇਠ ਉਲੀਕਿਆ ਗਿਆ ਪ੍ਰੋਗਰਾਮ। ਦੁਨੀਆ ਭਰ ਵਿੱਚ ਅੱਜ 20 ਦਸੰਬਰ ਨੂੰ ਹਰੇਕ ਸਾਲ ਅੰਤਰਰਾਸ਼ਟਰੀ ਮਨੁੱਖੀ ਏਕਤਾ ਦਿਹਾੜੇ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਸੰਯੁਕਤ ਰਾਸ਼ਟਰ ਨੇ ਵਿਭਿੰਨਤਾ ਵਿੱਚ ਏਕਤਾ ਦੇ ਮਹੱਤਵ ਨੂੰ ਸਮਝਾਉਣ ਲਈ 22 ਦਸੰਬਰ 2005 ਨੂੰ ਇਹ ਦਿਹਾੜਾ ਮਨਾਉਣ ਦੀ ਘੋਸ਼ਣਾ ਕੀਤੀ ਸੀ। ਉਦੋਂ ਤੋਂ ਹੁਣ ਤੱਕ ਹਰੇਕ ਸਾਲ 20 ਦਸੰਬਰ ਨੂੰ ਅੰਤਰਰਾਸ਼ਟਰੀ ਮਨੁੱਖੀ ਏਕਤਾ ਦਿਵਸ ਮਨਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ 20 ਦਸੰਬਰ 2002 ਨੂੰ ਸੰਯੁਕਤ ਰਾਸ਼ਟਰ ਮਹਾਸਭਾ ਨੇ ਸੰਕਲਪ ਦੇ ਤਹਿਤ ਵਿਸ਼ਵ ਇਕਜੁੱਟਤਾ ਫੰਡ ਦੀ ਸਥਾਪਨਾ ਕੀਤੀ ਸੀ, ਜਿਸ ਨੂੰ ਫਰਵਰੀ 2003 ਵਿੱਚ ਸੰਯੁਕਤ ਰਾਸ਼ਟਰ ਵਿਕਾਸ ਪ੍ਰੋਗਰਾਮ ਦੇ ਲਈ ਟਰਸਟ ਫੰਡ ਦੇ ਰੂਪ ਵਿੱਚ ਸਥਾਪਿਤ ਕੀਤਾ ਗਿਆ ਸੀ। ਫੰਡ ਦਾ ਉਦੇਸ਼ ਗਰੀਬੀ ਤੇ ਅੰਕੁਸ਼ ਲਗਾਉਣਾ ਅਤੇ ਵਿਕਾਸਸ਼ੀਲ ਦੇਸ਼ਾਂ ਵਿੱਚ ਮਨੁੱਖੀ ਅਤੇ ਸਮਾਜਿਕ ਵਿਕਾਸ ਨੂੰ ਵਧਾਵਾ ਦੇਣਾ ਹੈ। ਯੂਐਨ ਦਾ ਕਹਿਣਾ ਹੈ ਕਿ ਇਕਜੁੱਟਤਾ ਦੀ ਧਾਰਨਾ ਹਮੇਸ਼ਾ ਤੋਂ ਸੰਗਠਨ ਦਾ ਇੱਕ ਫੈਸਲਾਕੁਨ ਹਿੱਸਾ ਰਹੀ ਹੈ। ਸੰਯੁਕਤ ਰਾਸ਼ਟਰ ਦੇ ਮੁਤਾਬਿਕ ਸੰਯੁਕਤ ਰਾਸ਼ਟਰ ਦੇ ਨਿਰਮਾਣ ਨੇ ਵਿਸ਼ਵ ਦੇ ਲੋਕਾਂ ਅਤੇ ਰਾਸ਼ਟਰਾਂ ਨੂੰ ਇਕੱਠਿਆਂ ਸ਼ਾਂਤੀ, ਮਨੁੱਖੀ ਅਧਿਕਾਰਾਂ ਅਤੇ ਸਮਾਜਿਕ ਤੇ ਆਰਥਿਕ ਵਿਕਾਸ ਨੂੰ ਵਧਾਵਾ ਦੇਣ ਦੇ ਲਈ ਆਕਰਸ਼ਿਤ ਕੀਤਾ। ਸੰਗਠਨ ਦੀ ਸਥਾਪਨਾ ਆਪਣੇ ਮੈਂਬਰਾਂ ਦੇ ਵਿੱਚ ਏਕਤਾ ਅਤੇ ਸਦਭਾਵਨਾ ਦੇ ਮੂਲ ਆਧਾਰ ਤੇ ਕੀਤੀ ਗਈ ਸੀ, ਜੋ ਸਮੂਹਿਕ ਸੁਰੱਖਿਆ ਦੀ ਧਾਰਨਾ ਵਿੱਚ ਜ਼ਾਹਿਰ ਕੀਤੀ ਗਈ ਸੀ, ਜੋ ਅੰਤਰਰਾਸ਼ਟਰੀ ਸ਼ਾਂਤੀ ਤੇ ਸੁਰੱਖਿਆ ਬਣਾਈ ਰੱਖਣ ਦੇ ਲਈ ਆਪਣੇ ਮੈਂਬਰਾਂ ਦੀ ਇਕਜੁੱਟਤਾ ਤੇ ਨਿਰਭਰ ਕਰਦੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਓਟਾਵਾ ਵਿੱਚ ਕੋਵਿਡ-19 ਬਾਰੇ ਸੰਘੀ ਸਰਕਾਰ ਦੇ ਕੀਤੇ ਗਏ ਉਪਾਵਾਂ ਬਾਰੇ ਲੋਕਾਂ ਨੂੰ ਸੰਬੋਧਨ ਕੀਤਾ। ਉਨ੍ਹਾਂ ਐਲਾਨ ਕੀਤਾ ਕਿ ਜਨਵਰੀ ਵਿੱਚ ਫਾਈਜ਼ਰ ਅਤੇ ਬਾਇਓਟੈਕ ਵੈਕਸੀਨੇਸ਼ਨ ਦੀਆਂ 5 ਲੱਖ ਖੁਰਾਕਾਂ ਮਿਲਣਗੀਆਂ। ਉਨ੍ਹਾਂ ਵੀ ਦੱਸਿਆ ਕਿ ਇਸ ਹਿਸਾਬ ਨਾਲ ਹਰ ਹਫ਼ਤੇ 1,25,000 ਖੁਰਾਕਾਂ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਟਰੂਡੋ ਨੇ ਐਮਰਜੈਂਸੀ ਬੈਨੀਫਿਟ ਰਿਸਪਾਂਸ ਬਾਰੇ ਵੀ ਜਾਣਕਾਰੀ ਦਿੱਤੀ। On this 8th and final day of Hanukkah, and with only 1 week to go until Christmas, there are more than 75,000 active COVID-19 cases across the country. Deaths per capita are continuing to rise in many G7 countries, including Canada. Countries around the world continue to feel the pain of the second wave. We need to take this very seriously as numbers continue to head in the wrong direction. Our fight against this virus is not over, even as we're preparing to say goodbye and good riddance to 2020. It may be the holiday season, but we have to be more careful than ever. On Monday, vaccinations started for the most vulnerable and our frontline workers. Canada has secured agreements for up to 417,000 doses of COVID-19 vaccines ahead of schedule. This includes over 200,000 early doses of the Pfizer vaccine scheduled for next week and 168,000 doses of the Mudda vaccine before the end of December, pending Health Canada approval. I want to assure you again that any vaccine approved in Canada will be both safe and effective, and that health experts are making those decisions independently. In January, we'll be getting 125,000 doses of the Pfizer vaccine per week for a total of about 500,000 doses for the month. With the guaranteed millions of doses coming in 2021, every Canadian who wants a vaccine will get one, no matter where they live. This is the largest immunization campaign in our country's history, and I know that we have the right plan and the expertise that we need. But getting a vaccine in a week or in a month won't do you any good if you catch COVID-19 today. That's why we need to keep working to halt the spread of COVID-19. So please, continue to follow public health guidelines. Avoid gatherings, practice social distancing,
use the COVID Alert app. ਕੈਨੇਡਾ ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਇੱਕ ਅਜਿਹੇ ਪਾਇਲਟ ਪ੍ਰੋਜੈਕਟ ਨਾਲ ਜੁੜਨ ਜਾ ਰਹੀਆਂ ਨੇ ਜਿਸ ਤਹਿਤ ਉਨ੍ਹਾਂ ਵੱਲੋਂ ਆਪਣੇ ਕਰਮਚਾਰੀਆਂ ਨੂੰ ਆਫਿਸ ਵਿੱਚ ਦਾਖਲ ਕਰਨ ਤੋਂ ਪਹਿਲਾਂ ਸਭ ਦੇ ਕੋਵਿਡ-19 ਟੈਸਟ ਕਰਵਾਏ ਜਾਣਗੇ। ਇਸ ਪ੍ਰੋਗਰਾਮ ਨੂੰ ਰੈਪਿਡ ਸਕਰੀਨਿੰਗ ਕੰਸੋਰਟੀਅਮ ਦਾ ਨਾਮ ਦਿੱਤਾ ਗਿਆ ਹੈ। ਇਸ ਵਿੱਚ 12 ਵੱਖ-ਵੱਖ ਕੰਪਨੀਆਂ ਜਿਨ੍ਹਾਂ ਵਿੱਚ 에ਅਰ ਕੈਨੇਡਾ, ਲੋਬਲਾਸ, ਮੈਗਨਾ, ਸਕੋਸ਼ੀਆ ਬੈਂਕ ਤੇ ਸਨਕੋਰ ਵੱਲੋਂ ਆਪਣੇ ਉਨ੍ਹਾਂ ਮੁਲਾਜ਼ਮਾਂ ਦੇ ਹਫ਼ਤੇ ਵਿੱਚ 2 ਵਾਰ ਕੋਵਿਡ-19 ਸਕਰੀਨਿੰਗ ਟੈਸਟ ਕਰਵਾਏ ਜਾਣਗੇ ਜਿਹੜੇ ਆਪਣੀ ਇੱਛਾ ਨਾਲ ਅਜਿਹਾ ਕਰਾਉਣਾ ਚਾਹਣਗੇ। ਜਿਹੜੇ ਇਸ ਪ੍ਰੋਗਰਾਮ ਨਾਲ ਜੁੜਨਗੇ ਉਨ੍ਹਾਂ ਨੂੰ ਆਪਣੀ ਕੰਮ ਵਾਲੀ ਥਾਂ ਉੱਤੇ ਦਾਖਲ ਹੋਣ ਤੋਂ ਪਹਿਲਾਂ ਸਕਰੀਨ ਕੀਤਾ ਜਾਏਗਾ ਤੇ ਇਸ ਟੈਸਟ ਦੇ ਨਤੀਜੇ ਉਨ੍ਹਾਂ ਨੂੰ 15 ਮਿੰਟਾਂ ਵਿੱਚ ਹੀ ਮਿਲ ਜਾਣਗੇ। ਇਸ ਪ੍ਰੋਜੈਕਟ ਨੂੰ ਯੂਨੀਵਰਸਿਟੀ ਆਫ ਟੋਰਾਂਟੋ ਦੇ ਰੌਟਮੈਨ ਸਕੂਲ ਆਫ ਮੈਨੇਜਮੈਂਟ ਵਿਖੇ ਕ੍ਰੀਏਟਿਵ ਡਿਸਕਸ਼ਨ ਲੈਬ ਤੇ ਪ੍ਰੋਫੈਸਰ ਜੈਨਿਸ ਸਟੇਨ ਦੀ ਅਗਵਾਈ ਵਿੱਚ ਸਿਰੇ ਚੜ੍ਹਾਇਆ ਜਾਏਗਾ। ਸਟੇਨ ਨੇ ਦੱਸਿਆ ਕਿ ਇਸ ਪ੍ਰੋਜੈਕਟ ਨੂੰ ਕੰਮ ਵਾਲੀਆਂ ਥਾਵਾਂ ਨੂੰ ਹੋਰ ਸੁਰੱਖਿਅਤ ਬਣਾਉਣ ਦੇ ਇਰਾਦੇ ਨਾਲ ਤਿਆਰ ਕੀਤਾ ਗਿਆ ਹੈ। ਕੈਨੇਡਾ ਦੇ ਚੀਫ ਮੈਡੀਕਲ ਅਧਿਕਾਰੀ ਡਾਕਟਰ ਥੈਰੇਸਾ ਨੇ ਕੈਨੇਡਾ ਅੰਦਰ ਕੋਵਿਡ-19 ਆਊਟਬ੍ਰੇਕਸ ਬਾਰੇ ਜਾਣਕਾਰੀ ਦਿੱਤੀ ਹੈ। ਉਨ੍ਹਾਂ ਦੱਸਿਆ ਕਿ ਕੈਨੇਡਾ ਵਿੱਚ ਕੋਰੋਨਾ ਮਰੀਜ਼ਾਂ ਦੀ ਗਿਣਤੀ 4,88,638 ਹੋ ਚੁੱਕੀ ਹੈ। ਇਸ ਦੇ ਨਾਲ ਹੀ ਮੌਤਾਂ ਦੀ ਗਿਣਤੀ ਵੀ 13,916 ਹੋ ਗਈ ਹੈ। ਕੈਨੇਡਾ ਭਰ ਦੇ ਵਿੱਚ ਐਕਟਿਵ ਮਰੀਜ਼ਾਂ ਦੀ ਗਿਣਤੀ 76,310 ਹੈ। ਕੌਮੀ ਪੱਧਰ ਤੇ ਹਰ ਰੋਜ਼ 6,000 ਤੋਂ ਜ਼ਿਆਦਾ ਕੋਰੋਨਾ ਕੇਸ ਰਿਪੋਰਟ ਕੀਤੇ ਜਾ ਰਹੇ ਨੇ। There have been 488,638 cases of COVID-19 in Canada, including 13,916 deaths. There are 76,310 active cases across the country, and the national average case count is now over 6,650 cases reported daily over the last 7 days. With the ongoing high rates of infection in many areas of the country, the number of people experiencing severe illness continues to increase. Over the past week, there have been, on average, almost 4,000 individuals being treated in Canadian hospitals, including 650 in critical care and 115 deaths reported each day. National data released this week on opioid and stimulant-related harms is a tragic reminder of the broader impacts of this pandemic, including the worsening of the ongoing opioid crisis. From April to June, there were 1,628 opioid toxicity deaths in Canada, which is the highest number recorded in a single quarter since national surveillance began in 2016. Now more than ever, we must work together to curb this devastating trend, never forgetting that each and every opioid toxicity death represents a life cut short and a person whose loss is grieved by family, friends, and community. The opioid crisis and substance use more broadly is a highly complex health and social issue. We know, however, that there are interventions that can and do save lives. Prior to the onset of the COVID-19 pandemic, we were seeing early signs that opioid toxicity deaths were declining in parts of the country. ਓਨਟਾਰੀਓ ਵਿੱਚ ਕੋਰੋਨਾ ਕਾਰਨ ਬਾਰ ਰੈਸਟੋਰੈਂਟਾਂ ਲਈ ਵੀ ਸਖਤ ਨਿਯਮ ਲਾਗੂ ਕੀਤੇ ਗਏ ਨੇ ਪਰ ਲੋਕ ਇਹਨਾਂ ਦੀ ਉਲੰਘਣਾ ਕਰਕੇ ਹੋਰਾਂ ਦੀ ਜਾਨ ਵੀ ਖਤਰੇ ਵਿੱਚ ਪਾ ਰਹੇ ਨੇ। ਪਿਛਲੇ ਐਤਵਾਰ ਪੁਲਿਸ ਨੇ ਇੱਕ ਬਾਰ ਦਾ ਲਾਇਸੈਂਸ ਰੱਦ ਕਰ ਦਿੱਤਾ ਕਿਉਂਕਿ ਇੱਥੇ ਲੋਕ ਬਿਨਾਂ ਮਾਸਕ ਦੇ ਬੈਠੇ ਸਨ ਅਤੇ ਸ਼ਰਾਬ ਪੀ ਰਹੇ ਸਨ। ਓਨਟਾਰੀਓ ਰੈਗੂਲਰ ਮੁਤਾਬਿਕ ਬਾਰ ਵਿੱਚ 13 ਦਸੰਬਰ ਨੂੰ ਪੁਲਿਸ ਛਾਪਾ ਮਾਰਿਆ ਅਤੇ ਦੇਖਿਆ ਕਿ ਲੋਕ ਅੰਦਰ ਬੈਠ ਕੇ ਸ਼ਰਾਬ ਪੀ ਰਹੇ ਸਨ ਅਤੇ ਸਰਕਾਰ ਵੱਲੋਂ ਲਾਗੂ ਸਮਾਜਿਕ ਦੂਰੀ ਦੇ ਨਿਯਮ ਦੀ ਉਲੰਘਣਾ ਹੋ ਰਹੀ ਸੀ। ਬਾਰ ਮਾਲਕਾਂ ਨੂੰ ਇਸ ਦਾ ਨੋਟਿਸ ਦਿੱਤਾ ਗਿਆ ਤੇ ਬਾਰ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ। ਇਹ ਦੱਸ ਦਈਏ ਕਿ ਇੱਥੇ ਕਿਸੇ ਨੂੰ ਵੀ ਬਾਰ ਜਾਂ ਰੈਸਟੋਰੈਂਟ ਵਿੱਚ ਬੈਠ ਕੇ ਖਾਣ ਪੀਣ ਦੀ ਇਜਾਜ਼ਤ ਨਹੀਂ ਹੈ। ਇਸ ਦੇ ਬਾਵਜੂਦ ਬਾਰ ਵਿੱਚ 10 ਲੋਕ ਬੈਠੇ ਹੋਏ ਸਨ। ਨਾ ਹੀ ਕਿਸੇ ਕੋਲ ਮਾਸਕ ਸੀ ਤੇ ਨਾ ਹੀ ਕੋਈ ਦੂਰ ਬੈਠਾ ਸੀ। ਓਨਟਾਰੀਓ ਵਿੱਚ 4-5 ਦਿਨਾਂ ਤੋਂ ਕੋਰੋਨਾ ਦੇ ਮਾਮਲੇ 2000 ਤੋਂ ਵੱਧ ਦਰਜ ਹੋ ਰਹੇ ਨੇ ਤੇ ਬੀਤੇ ਦਿਨ ਤਾਂ ਇਹ 2400 ਤੋਂ ਵੀ ਪਾਰ ਚਲੇ ਗਏ। ਇਸ ਕਾਰਨ ਸੂਬੇ ਦੇ ਮੁੱਖ ਮੰਤਰੀ ਨੂੰ ਸਖਤ ਫੈਸਲਾ ਲੈਣ ਲਈ ਮਜਬੂਰ ਹੋਣਾ ਪਿਆ। ਕੋਰੋਨਾ ਦੇ ਮਾਮਲੇ ਵਧਣ ਦੇ ਨਾਲ ਓਨਟਾਰੀਓ ਵਿੱਚ ਪਾਬੰਦੀਆਂ ਵੀ ਵਧਦੀਆਂ ਜਾ ਰਹੀਆਂ ਨੇ। ਲੋਕਾਂ ਵੱਲੋਂ ਇਨ੍ਹਾਂ ਪਾਬੰਦੀਆਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਜਿਸ ਕਾਰਨ ਕੋਰੋਨਾ ਦੇ ਮਾਮਲੇ ਘਟ ਨਹੀਂ ਰਹੇ। ਓਨਟਾਰੀਓ ਦੇ 5 ਖੇਤਰਾਂ ਵਿੱਚ ਕੋਰੋਨਾ ਕਾਰਨ ਪਾਬੰਦੀਆਂ ਹੋਰ ਸਖਤ ਹੋਣ ਜਾ ਰਹੀਆਂ ਨੇ। ਇਸ ਵਿੱਚ ਹੈਮਿਲਟਨ ਵੀ ਸ਼ਾਮਿਲ ਹੈ ਕਿਉਂਕਿ ਇੱਥੇ ਕੋਰੋਨਾ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਸੂਬਾ ਸਰਕਾਰ ਨੇ ਘੋਸ਼ਣਾ ਕੀਤੀ ਹੈ ਕਿ ਟੋਰਾਂਟੋ ਤੇ ਪੀਟਰਸਨ ਵਿੱਚ 4 ਜਨਵਰੀ ਤੱਕ ਤਾਲਾਬੰਦੀ ਜਾਰੀ ਰਹੇਗੀ। ਇੱਥੇ ਵੀ ਦੱਸ ਦਈਏ ਕਿ ਇੱਥੇ ਸੋਮਵਾਰ ਤੋਂ ਤਾਲਾਬੰਦੀ ਦੀ ਮਿਆਦ ਖਤਮ ਹੋਣ ਜਾ ਰਹੀ ਸੀ। ਲੋਕਾਂ ਨੂੰ ਲੱਗਦਾ ਸੀ ਕਿ ਉਹ ਕ੍ਰਿਸਮਸ ਮੌਕੇ ਪਾਰਟੀਆਂ ਕਰ ਸਕਣਗੇ ਪਰ ਸਰਕਾਰ ਨੇ ਕੋਰੋਨਾ ਦੇ ਮਾਮਲਿਆਂ ਨੂੰ ਦੇਖਦਿਆਂ ਤਾਲਾਬੰਦੀ ਨੂੰ ਅੱਗੇ ਵਧਾ ਦਿੱਤਾ ਹੈ।
ਸਾਰੇ ਗੈਰ ਜ਼ਰੂਰੀ ਕੰਮਾਂ ਵਾਲੇ ਅਦਾਰੇ ਤੇ ਦੁਕਾਨਾਂ ਨੂੰ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ। ਹੈਮਿਲਟਨ ਵਿੱਚ ਤਾਲਾਬੰਦੀ ਰਹੇਗੀ। ਇਸ ਦੇ ਨਾਲ ਹੀ ਬ੍ਰੈਂਟ ਕਾਉਂਟੀ ਹੈਲਥ ਯੂਨਿਟ ਅਤੇ ਨਿਆਗਰੀ ਰੀਜਨ ਵਿੱਚ ਰੈੱਡ ਜ਼ੋਨ ਰਹੇਗਾ। ਕਿੰਗਸਟੋਨ, ਫ੍ਰੈਂਟਨਿਕ ਤੇ ਲੈਨਿਕਸ ਅਤੇ ਐਡਿਕਟਨ ਪਬਲਿਕ ਹੈਲਥ ਨੂੰ ਔਰੇਂਜ ਜ਼ੋਨ ਵਿੱਚ ਰੱਖਿਆ ਜਾਏਗਾ। ਹੈਮਿਲਟਨ ਵਿੱਚ ਹਫ਼ਤੇ ਦੇ ਡਾਟੇ ਮੁਤਾਬਿਕ ਕੋਰੋਨਾ ਮਾਮਲੇ 40% ਵਧੇ ਨੇ। ਇਸ ਕਾਰਨ ਇਹ ਫੈਸਲਾ ਲਿਆ ਗਿਆ। ਇੱਥੇ ਦੱਸ ਦਈਏ ਕਿ 4-5 ਦਿਨਾਂ ਤੋਂ ਓਨਟਾਰੀਓ ਵਿੱਚ ਕੋਰੋਨਾ ਦੇ ਮਾਮਲੇ 2000 ਤੋਂ ਵੱਧ ਦਰਜ ਹੋ ਰਹੇ ਨੇ ਤੇ ਬੀਤੇ ਦਿਨ ਤਾਂ ਇਹ 2400 ਤੋਂ ਵੀ ਪਾਰ ਚਲੇ ਗਏ ਸਨ। ਇਸ ਕਾਰਨ ਸੂਬੇ ਦੇ ਮੁੱਖ ਮੰਤਰੀ ਨੂੰ ਸਖਤ ਫੈਸਲਾ ਲੈਣ ਲਈ ਮਜਬੂਰ ਹੋਣਾ ਪਿਆ। ਫੋਰਟ ਸਰਕਾਰ ਵੱਲੋਂ ਇਹ ਹਿੰਟ ਦਿੱਤਾ ਗਿਆ ਹੈ ਕਿ ਸਕੂਲਾਂ ਵਿੱਚ ਕ੍ਰਿਸਮਸ ਦੀਆਂ ਛੁੱਟੀਆਂ ਵਿੱਚ ਇਨ ਪਰਸਨ ਲਰਨਿੰਗ ਨੂੰ ਜਿਹੜੀ ਬ੍ਰੇਕ ਦਿੱਤੀ ਗਈ ਹੈ ਉਹ ਅਗਲੇ ਸਾਲ ਵੀ ਜਾਰੀ ਰਹਿ ਸਕਦੀ ਹੈ। ਸਕੂਲ ਬੋਰਡਸ ਨੂੰ ਜਾਰੀ ਕੀਤੇ ਗਏ ਮੀਮੋ ਵਿੱਚ ਸਿੱਖਿਆ ਮੰਤਰੀ ਸਟੀਫਨ ਲੇਜੇ ਨੇ ਆਖਿਆ ਹੈ ਕਿ ਭਾਵੇਂ ਸਕੂਲਾਂ ਵਿੱਚ ਕੋਵਿਡ-19 ਦਾ ਸੰਕਰਮਣ ਘੱਟ ਫੈਲ ਰਿਹਾ ਹੈ ਪਰ ਸਕੂਲਾਂ ਨੂੰ 4 ਜਨਵਰੀ ਤੋਂ ਬਾਅਦ ਵੀ ਰਿਮੋਟ ਲਰਨਿੰਗ ਜਾਰੀ ਰੱਖਣ ਲਈ ਤਿਆਰ ਰਹਿਣਾ ਚਾਹੀਦਾ ਹੈ। ਇਸ ਮੀਮੋ ਵਿੱਚ ਇਹ ਵੀ ਆਖਿਆ ਗਿਆ ਹੈ ਕਿ ਅਸੀਂ ਬੋਰਡਸ ਨੂੰ ਇਹ ਸਿਫਾਰਿਸ਼ ਕਰ ਰਹੇ ਹਾਂ ਕਿ ਉਹ ਵਿਦਿਆਰਥੀ ਤੇ ਸਟਾਫ ਰਿਮੋਟ ਲਰਨਿੰਗ ਲਈ ਜੋ ਮਟੀਰੀਅਲ ਘਰ ਲਿਜਾਣਾ ਚਾਹੁੰਦੇ ਨੇ ਉਹ ਲਿਜਾਣ ਦੇਣ। ਇਹ ਸਭ ਉਹਨਾਂ ਨੂੰ ਛੁੱਟੀਆਂ ਦਾ ਪੀਰੀਅਡ ਸ਼ੁਰੂ ਹੋਣ ਤੋਂ ਪਹਿਲਾਂ ਕਰਨਾ ਹੋਏਗਾ ਤਾਂ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਪਰਿਪੇਖ ਲਈ ਤਿਆਰ ਰਹੀਏ। ਲੀਚੇ ਨੇ ਵੀ ਆਖਿਆ ਕਿ ਸਕੂਲ ਬੋਰਡਸ ਨੂੰ ਇਹ ਵੀ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਰਿਮੋਟ ਲਰਨਿੰਗ ਵਿੱਚ ਵਿਦਿਆਰਥੀ ਤੇ ਮਾਪੇ ਸਹੀ ਢੰਗ ਨਾਲ ਹਿੱਸਾ ਲੈ ਸਕਣ। ਇਸ ਲਈ ਸਾਰੇ ਤਰ੍ਹਾਂ ਦੇ ਸਰੋਤ ਵਿਦਿਆਰਥੀਆਂ ਤੇ ਪਰਿਵਾਰਾਂ ਨੂੰ ਮੁਹੱਈਆ ਕਰਵਾਉਣੇ ਚਾਹੀਦੇ ਨੇ। ਇਹਨਾਂ ਵਿੱਚ ਸਾਰੇ ਵਿਦਿਆਰਥੀਆਂ ਲਈ ਰਿਮੋਟ ਲਰਨਿੰਗ ਡਿਵਾਈਸਿਸ ਵੀ ਸ਼ਾਮਿਲ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰੋਵਿੰਸ ਦੇ ਸਾਰੇ ਹਸਪਤਾਲਾਂ ਦੇ CEO ਨਾਲ ਆਪਣੀ ਆਉਣ ਵਾਲੀ ਮੀਟਿੰਗ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਤੋਂ ਇਲਾਵਾ ਉਹਨਾਂ ਨੇ ਲਾਕਡਾਊਨ ਬਾਰੇ ਵੀ ਜਾਣਕਾਰੀ ਦਿੰਦੇ ਦੱਸਿਆ। ਉਹਨਾਂ ਦੱਸਿਆ ਕਿ ਟੋਰਾਂਟੋ ਅਤੇ ਪੀਰ ਰੀਜਨ ਵਿੱਚ ਸਖਤ ਜਨਤਕ ਉਪਾਅ ਤੈਅ ਕੀਤੇ ਗਏ ਨੇ ਅਤੇ ਇਹਨਾਂ ਖੇਤਰਾਂ ਵਿੱਚ ਲਾਕਡਾਊਨ ਅੰਦਰ ਵਾਧਾ ਕੀਤਾ ਜਾ ਸਕਦਾ ਹੈ। The trends we're seeing throughout Ontario are very, very concerning. And nothing is more important to our government and the people of Ontario is to make sure we protect the health and safety of each and every single person. I've asked for an emergency meeting with all CEOs of all hospitals in Ontario. I want to listen to what's happening on the ground, within the hospitals, within ICU units. We're going to have an emergency meeting over the weekend, and we'll make a decision on Monday. We'll be announcing Monday at 1 o'clock moving forward. But again, folks, we're asking for your help. We're asking for your support. Without all 14.5 million people in this province, we will not be able to get through it ourselves. But with all of your support, we will get through this, and we will come out better on the other end. So I want to thank you, and we'll be talking to everyone at 1 o'clock on Monday. As for the lockdowns in the areas that are locked down right now that are expiring on Monday, I can tell you they won't be expiring. We're going to continue on with the lockdowns within those regions, and we'll have additional information on Monday for the balance of the province. Thank you. ਅਲਬਰਟਾ ਦੇ ਐਡਮਿੰਟਨ ਵਿੱਚ ਪ੍ਰੀਮੀਅਰ ਜੈਸਨ ਕੈਨੀ ਨੇ ਸੂਬੇ ਅੰਦਰ ਫੈਂਟਲ ਅਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਰਤੋਂ ਸੰਬੰਧੀ ਤਾਜ਼ੇ ਅੰਕੜਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਤੋਂ ਇਲਾਵਾ ਉਹਨਾਂ ਨੇ ਪ੍ਰੋਵਿੰਸ ਅੰਦਰ ਕੋਵਿਡ-19 ਦੀ ਸਥਿਤੀ ਬਾਰੇ ਵੀ ਦੱਸਿਆ। Today we're here to talk about the new steps we're taking in building a transparent and comprehensive addiction care system in Alberta. Our government is taking bold, swift action to support Albertans struggling with addiction. As you know, the COVID-19 pandemic continues to challenge our community, our province, our country, and in fact, everyone in the world. While our top priority is keeping Albertans safe throughout the pandemic, we must never lose sight of another challenge that continues to impact our families, friends, neighbors in our province, that is addiction. Addiction continues to claim lives and tear families apart each and every day. This is why we remain steadfast in our commitment to build a holistic mental health and addiction care system in Alberta. Prior to a pandemic, our focus on recovery-oriented services was having a positive impact. In fact, we saw 8.6% decrease in the number of opioid deaths in the first quarter of 2020 compared to the same time of last year. We promised to change things for the better,
and we are. We're moving forward with our plans to build a recovery-oriented addiction and mental health care system that extends from prevention, intervention, treatment, and recovery. This is the Alberta model, where we look at addiction as a healthcare issue and put the recovery of our burdens first. I want to be very clear that this government takes opioid crisis very seriously. That is why I'm proud of the solid foundation we have established for the Alberta model, with real solutions to help people recover. Today's announcement, which you'll hear momentarily from Premier, is another way we're working to build a coordinated and comprehensive addiction care system in Alberta. ਫ੍ਰਿਸਨੋ ਦੇ ਦੱਖਣ ਵਿੱਚ ਹਾਈਵੇ 41 ਤੇ ਸ਼ੁੱਕਰਵਾਰ ਰਾਤ ਨੂੰ ਹੋਏ ਇੱਕ ਕਾਰ ਹਾਦਸੇ ਵਿੱਚ 2 ਵਿਅਕਤੀਆਂ ਦੀ ਮੌਤ ਹੋ ਗਈ। ਕੈਲੀਫੋਰਨੀਆ ਹਾਈਵੇ ਪੈਟਰੋਲ ਦੇ ਸਾਰਜੈਂਟ ਜੋਸਫ ਬਿਆਂਚੀ ਮੁਤਾਬਿਕ ਇਹ ਹਾਦਸਾ ਸ਼ਾਮ 5:30 ਵਜੇ ਤੋਂ ਪਹਿਲਾਂ ਵਿਟਨੀ ਐਵਨਿਊ ਰਿਵਰਡੇਲ ਨੇੜੇ ਵਾਪਰਿਆ। ਇਸ ਹਾਦਸੇ ਦੀ ਜਾਣਕਾਰੀ ਦਿੰਦਿਆਂ ਅਧਿਕਾਰੀ ਨੇ ਦੱਸਿਆ ਕਿ ਇਸ ਹਾਦਸੇ ਦੌਰਾਨ ਚੌਂਕ ਵਿੱਚ ਲਾਲ ਬੱਤੀ ਹੋਣ ਤੇ ਟ੍ਰੈਫਿਕ ਰੋਕਣ ਦੇ ਬਾਅਦ ਉੱਤਰ ਦਿਸ਼ਾ ਵੱਲ ਜਾਣ ਵਾਲੀ ਇੱਕ BMW ਕਾਰ ਇੱਕ ਹੋਰ ਕਾਰ ਨਾਲ ਜਾ ਟਕਰਾਈ, ਜਿਸ ਦੇ ਨਤੀਜੇ ਵਜੋਂ ਇੱਕ ਤੀਜੀ ਕਾਰ ਦੀ ਟੱਕਰ ਵਿੱਚ ਇਹਨਾਂ ਨਾਲ ਹੋ ਗਈ। ਇਸ ਹਾਦਸੇ ਦੀ ਵਜ੍ਹਾ ਨਾਲ ਆਪਣੀ ਉਮਰ ਦੇ 50 ਦੇ ਦਹਾਕੇ ਵਿੱਚ ਇੱਕ ਮਹਿਲਾ ਤੇ ਆਦਮੀ ਦੀ ਮੌਤ ਹੋ ਗਈ, ਜਦਕਿ BMW ਦੇ ਚਾਲਕ ਅਤੇ ਤੀਜੀ ਗੱਡੀ ਵਿੱਚ ਸਵਾਰ ਵਿਅਕਤੀਆਂ ਵਿੱਚੋਂ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਹੈ। ਅਮਰੀਕਾ ਦੇ ਨਿਊਯਾਰਕ ਸ਼ਹਿਰ ਵਿੱਚ ਭਾਰੀ ਬਰਫ਼ਬਾਰੀ ਨੇ ਜਨਜੀਵਨ ਨੂੰ ਪ੍ਰਭਾਵਿਤ ਕੀਤਾ। ਇਸ ਬਰਫ਼ਬਾਰੀ ਦੌਰਾਨ ਸੜਕਾਂ ਉੱਪਰ ਬਰਫ਼ ਦੀ ਮੋਟੀ ਚਾਦਰ ਵਿਛ ਕੇ ਆਵਾਜਾਈ ਨੂੰ ਵੀ ਬੰਦ ਕਰਨ ਲਈ ਮਜਬੂਰ ਹੋਣਾ ਪਿਆ। ਇਸ ਭਾਰੀ ਬਰਫ਼ਬਾਰੀ ਦੌਰਾਨ ਪੁਲਿਸ ਨੇ ਵੀਰਵਾਰ ਨੂੰ ਨਿਊਯਾਰਕ ਵਿੱਚ 10 ਘੰਟਿਆਂ ਤੋਂ ਬਰਫ਼ ਹੇਠ ਕਾਰ ਵਿੱਚ ਫਸੇ ਹੋਏ ਇੱਕ 58 ਸਾਲਾ ਵਿਅਕਤੀ ਨੂੰ ਬਚਾਇਆ। ਨਿਊਯਾਰਕ ਪੁਲਿਸ ਦੇ ਇੱਕ ਬਿਆਨ ਅਨੁਸਾਰ ਕੇਵਿਨ ਕ੍ਰੇਸਨ, ਜੋ ਨਿਊਯਾਰਕ ਦੇ ਕੈਂਡੋਰ ਦਾ ਰਹਿਣ ਵਾਲਾ ਹੈ, ਨੇ ਬੁੱਧਵਾਰ ਰਾਤ ਨੂੰ ਬਰਫ਼ਬਾਰੀ ਦੌਰਾਨ ਸੜਕ ਤੇ ਆਪਣੀ ਕਾਰ ਵਿੱਚ ਫਸਣ ਤੋਂ ਬਾਅਦ ਕਈ ਵਾਰ 911 ਤੇ ਸੰਪਰਕ ਕੀਤਾ। ਇਸ ਦੌਰਾਨ ਅਧਿਕਾਰੀ ਸ਼ੁਰੂਆਤੀ ਤੌਰ ਤੇ ਭਾਰੀ ਬਰਫ਼ ਪੈਣ ਕਾਰਨ ਵਾਹਨ ਦਾ ਪਤਾ ਲਗਾਉਣ ਵਿੱਚ ਨਾਕਾਮਯਾਬ ਰਹੇ, ਪਰ ਬਾਅਦ ਵਿੱਚ ਜਦੋਂ ਜ਼ੋਨ ਸਾਰਜੈਂਟ ਜੇਸਨ ਕਾਵਲੇ ਓਵੇਗੇ ਦੁਆਰਾ ਕਸਬੇ ਵਿੱਚ ਮੇਲ ਬਾਕਸਾਂ ਦੀ ਇੱਕ ਲੜੀ ਦੇ ਪਤੇ ਦੀ ਜਾਂਚ ਕਰਨ ਸਮੇਂ ਬਰਫ਼ ਦੀ ਖੁਦਾਈ ਦੌਰਾਨ ਇੱਕ ਕਾਰ ਦੇ ਸ਼ੀਸ਼ੇ ਨੂੰ ਵੱਜੀ ਟੱਕਰ ਨਾਲ ਕ੍ਰੇਸਨ ਦੀ ਜਾਣਕਾਰੀ ਮਿਲੀ। ਇਸ ਦੌਰਾਨ ਕ੍ਰੇਸਨ ਨੇ ਪੁਲਿਸ ਨੂੰ ਦੱਸਿਆ ਕਿ ਬਰਫ਼ਬਾਰੀ ਨੇ ਉਸ ਦੀ ਕਾਰ ਨੂੰ ਕਰੀਬ 4 ਫੁੱਟ ਤੱਕ ਬਰਫ਼ ਹੇਠਾਂ ਦੱਬ ਦਿੱਤਾ ਸੀ ਅਤੇ ਉਹ ਲਗਭਗ 10 ਘੰਟਿਆਂ ਤੋਂ ਬਿਨਾਂ ਹੀਟ ਦੇ ਬੱਸ ਸਮੇਂ ਲਈ ਕਾਰ ਵਿੱਚ ਹੀ ਫਸਿਆ ਹੋਇਆ ਸੀ। ਇਸ ਘਟਨਾ ਨਾਲ ਕ੍ਰੇਸਨ ਦੇ ਜ਼ਬਰਦਸਤ ਠੰਡ ਤੋਂ ਪੀੜਿਤ ਕਾਰਨ ਅਧਿਕਾਰੀਆਂ ਵੱਲੋਂ ਇਲਾਜ ਲਈ ਨੇੜਲੇ ਬਿਗਹੈਮਪਟਨ ਦੇ ਲਾਰਡਸ ਹਸਪਤਾਲ ਲਿਜਾਇਆ ਗਿਆ। ਮੌਸਮ ਵਿਗਿਆਨੀਆਂ ਮੁਤਾਬਿਕ ਓਵੇਗੇ ਦੇ ਆਸ-ਪਾਸ ਦਾ ਇਲਾਕਾ ਤੂਫਾਨ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਇਆ। ਇਸ ਖੇਤਰ ਨੇ 40 ਇੰਚ ਤੋਂ ਜ਼ਿਆਦਾ ਬਰਫ਼ ਨਾਲ ਰਿਕਾਰਡ ਤੋੜੇ ਨੇ। ਇਸ ਦੇ ਇਲਾਵਾ ਸੂਬੇ ਵਿੱਚ ਪੁਲਿਸ ਨੇ ਤੂਫਾਨ ਦੇ ਬਾਅਦ 600 ਤੋਂ ਵੱਧ ਹਾਦਸਿਆਂ ਨੂੰ ਦਰਜ ਕੀਤਾ, ਜਿਸ ਨਾਲ ਘੱਟੋ-ਘੱਟ 5 ਲੋਕਾਂ ਦੀ ਮੌਤ ਵੀ ਹੋਈ ਹੈ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਇਸ ਦੇ ਨਾਲ ਇਜਾਜ਼ਤ ਦਿਓ। ਧੰਨਵਾਦ।